ਸਪ੍ਰਿੰਗ ਡੇ ਪਬਲਿਕ ਸਕੂਲ ਸ਼ੇਰਪੁਰਾ ਵਿਖੇ ਸਕੂਲ ਦਾ 36ਵਾਂ ਸਾਲਾਨਾ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਵੱਖ ਵੱਖ ਰਾਜਿਆਂ ਦੇ ਨਾਚ ਅਤੇ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਸਕੂਲ ਦੀ MD ਮਿਸਿਸ AK ਵਾਲਿਆਂ ਨੇ ਕਿਹਾ ਕਿ ਸਕੂਲ ਵਿੱਚ ਬੱਚਿਆਂ ਦੇ ਸੱਭਿਆਚਾਰਕ ਪੱਧਰ ਨੂੰ ਵਧਾਉਣ ਦੇ ਲਈ ਹਰ ਸਾਲ ਇਹ ਸਾਲਾਨਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਸੇ ਤਾਂ ਇਹ ਹੈ ਵੀ ਸਾਨੂੰ ਅਵੇਅਰਨੈਸ ਲਿਆਉਣੀ ਚਾਹੀਦੀ ਹੈ ਵੀ ਪੜ੍ਹਾਈ ਨਾਲ ਹੀ ਸਭ ਕੁਝ, ਨੌਲੇਜ ਇਜ਼ ਪਾਵਰ। ਜੇ ਬੰਦੇ ਕੋਲ ਨੌਲੇਜ ਹੈ ਤਾਂ ਪਾਵਰ ਹੈ, ਪਾਵਰ ਹਰ ਬੰਦਾ ਪਾਵਰ ਦੇ ਪਿੱਛੇ ਜਾ ਰਿਹਾ ਤਾਂ ਉਹ ਲੈਣ ਦਾ ਤਰੀਕਾ ਸਿਰਫ ਨੌਲੇਜ ਹੈ ਔਰ ਨੌਲੇਜ ਐਜੂਕੇਸ਼ਨ ਨਾਲ ਹੀ ਆ ਸਕਦੀ ਹੈ। ਅਤੇ ਹਰ ਬੰਦੇ ਨੂੰ ਸਾਨੂੰ ਅਵੇਅਰ ਕਰਾਉਣਾ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਕੂਲ ਭੇਜੋ, ਪੜ੍ਹਾਈ ਕਰਾਓ, ਪੜ੍ਹਾਈ ਕਰਕੇ ਹੀ ਤਰੱਕੀ ਕੀਤੀ ਜਾ ਸਕਦੀ ਹੈ, ਹੋਰ ਕੋਈ ਰਸਤਾ ਨਹੀਂ ਹੈ। ਤੁਸੀਂ ਲਾਅ ਦੇ ਮਾਹਰ ਕੀ ਕਹਿਣਾ ਚਾਹੋਗੇ ਲੋਕ ਬੱਚਿਆਂ ਨੂੰ ਕਾਨੂੰਨ ਦੀ ਕਿੰਨੀ ਕੁ ਨੌਲੇਜ ਹੋਣੀ ਚਾਹੀਦੀ ਤਾਂ ਕਿ ਕਿਤੇ ਸਾਡਾ ਨੈਸ਼ਨਲ ਲੀਗਲ ਲਿਟਰੇਸੀ ਮਿਸ਼ਨ ਹੈਗਾ ਜੋ ਨਾਲਸਾ ਦੇ ਤਹਿਤ ਚੱਲ ਰਿਹਾ ਹੈ। ਸਾਡਾ ਮਿਸ਼ਨ ਹੈ ਵੀ ਹਰ ਬੱਚਾ ਆਪਣੇ ਕਾਨੂੰਨ ਤੋਂ ਜਾਣੂ ਹੋਵੇ, ਆਪਣੇ ਹੱਕਾਂ ਦੀ ਰਾਖੀ ਕਰ ਸਕੇ। ਅਤੇ ਜੇ ਕਾਨੂੰਨ ਤੋਂ ਜਾਣੂ ਹੋਏਗਾ ਜਿਹੜਾ ਬੱਚਾ, ਉਹੀ ਆਪਣੀ ਹੱਕਾਂ ਦੀ ਰਾਖੀ ਬੜੀ ਇਮਾਨਦਾਰੀ ਨਾਲ ਕਰ ਸਕਦਾ ਹੈ। ਇਸ ਕਰਕੇ ਮੇਰੀ ਤਾਂ ਇਹ ਰਿਕੁਐਸਟ ਹੈ ਵੀ ਹਰ ਬੰਦੇ ਨੂੰ ਕੁਛ ਨਾ ਕੁਛ ਕਾਨੂੰਨ ਬਾਰੇ ਪਤਾ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਆਪਣੀ ਬੇਸਿਕ ਗੱਲਾਂ ਪਤਾ ਹੋਣ ਅਤੇ ਉਹਦੀ ਐਕਸਪਲੇਨੇਸ਼ਨ ਹੋ ਸਕੇ। ਅੱਜ ਸਪ੍ਰਿੰਗਡੇਲ ਪਬਲਿਕ ਸਕੂਲ ਬਹੁਤ ਹੀ ਸਾਨੂੰ ਸ਼ੌਕਤ ਦੇ ਨਾਲ 36ਵਾਂ ਐਨੂਅਲ ਫੰਕਸ਼ਨ ਮਨਾਇਆ ਗਿਆ। ਇਹਦੇ ਵਿੱਚ ਬੱਚਿਆਂ ਨੂੰ ਪੰਜਾਬੀ ਕਲਚਰ ਵਾਲੇ ਜਾਣੂ ਕਰਾਇਆ। ਇਸ ਤੋਂ ਇਲਾਵਾ ਬੱਚਿਆਂ ਨੂੰ ਵਾਟਰ ਦਾ ਮੈਸੇਜ ਦਿੱਤਾ ਕਿ ਪਾਣੀ ਕਿੰਨਾ ਜ਼ਰੂਰੀ ਹੈ, ਸਾਨੂੰ ਇਹਨੂੰ ਸੰਭਾਲ ਕੇ ਰੱਖਣਾ ਚਾਹੀਦਾ। ਇਸ ਤੋਂ ਇਲਾਵਾ ਨਸ਼ਿਆਂ ਦੇ ਬਾਰੇ ਵਿੱਚ ਵੀ ਦੱਸਿਆ ਅਤੇ ਬੱਚਿਆਂ ਨੇ ਅਲੱਗ ਅਲੱਗ ਪ੍ਰਾਂਤਾਂ ਦੇ ਡਾਂਸ ਵੀ ਕੀਤੇ, ਭੰਗੜਾ ਗਿੱਧਾ ਅਸੀਂ ਜ਼ਰੂਰ ਪਵਾਇਆ, ਕਿਉਂਕਿ ਅਗਰ ਸਾਡੇ ਬੱਚਿਆਂ ਨੂੰ ਆਪਣਾ ਕਲਚਰ ਆਏਗਾ ਤਾਂ ਦੂਸਰੇ ਕਲਚਰ ਨੂੰ ਬਿਲਕੁਲ ਅਡੋਪਟ ਨਹੀਂ ਕਰਨਗੇ। ਲੁਧਿਆਣਾ ਤੋਂ ਦੀਪਕ ਪਾਂਡੇ ਦੇ ਨਾਲ ਹਰਜੀਤ ਸਿੰਘ ਦੀ ਰਿਪੋਰਟ, ਚੈਨਲ 2।